अस्सलाम वालेकुम दोस्तों, की हाल चाल है। तुसी देख रहे जे आरिफ वाल एनिमल टीवी ते मैं तुहाडा मेज़बान इफ्तिखार आम। सब तो पहले अपने चैनल नूं करना तुसी सबसक्राइब ते नाल ही लगे बैल आइकॉन दे बटन नूं करना प्रेस ताकि साडी आने वाली हर नई वीडियो साढ़े वीरां तक पहुंचे बासानी और वीडियो देखण सब तो पहले। असीं अज्ज वीरां नाल दी लोकेशन शेयर कर दिंदे हां। तहसील आरवाला जिला पाकपतन 3/6/2021 दिन जुमेरात दा अज्ज इक आपदे वीरां वास्ते पहला चोटी दी वीडियो लैते हाजिर होए हैं। इंशाल्लाह वीडियो देखण दे वीर ते खुश होणगे कि वाकई जानवर अच्छा है या बुरा है। इस तू पहले तेरी गल्लां कर लिए सताह जी, जिन्नी मर्जी कर लिए गल्लां तो मुकनिया नहीं। कैमरामैन साहब तुसी जानवर की तसली कराओ, फिर इनकी सारी डिटेल लवां दे मालकां कोलों। जानवर करदा है, वपारदा है, जो भी इनकी निस्बत है बिल्कुल दरम्याने कद की सोहनी माशाल्लाह छोटी है। किंगरी आ सिर लगे है, सिया काली है, अखां सफेद ने, बरीक चमड़ी, रेशम वर्गी धागे वर्गी पूछल है। दिन चोटी लेंदी है जे तुन्नी कौड़ी तो बिल्कुल पाक ही नामो निशान तक नहीं है जी। अगर वीडियो पसंद आवे लाइक तो शेयर जरूर करना है, कमेंट दे जाते अपनी राय का इजहार भी देना है। आदे दोस्तां वीरां वास्ते मेहनत करी और कोशिश करी अच्छे तो बेहतरीन जानवर लैते आइए ताकि साढ़े वीर भरा मुनासिब कीमत जानवर खरीद सकन। जानवर इंशाल्लाह जिहड़ा भी लैते आवांगे अच्छे तो बेहतरीन लैते आवांगे। सिर चोटी का कैमरे की नज़र है, बिल्कुल बरीक चोटी है, हर पासू चोटी पूरी माशाल्लाह। तुन्नी कौड़ी का नामो निशान तक कौनी का थन माशाल्लाह बड़ा प्यारा लग्या होया है, बिल्कुल छोटी वक्खी दी हवाने दी माशाल्लाह खबरदार। एक कड्डी दी तागे वर्गी पूछल पावे कट्ठी करते जेब च पा लो। रोग रोग का माशाल्लाह थन लग्या होया है। छड्डो सिंह टोरो थोड़े जानवर माशाल्लाह खूबसूरत है। बाकी पसंद साढ़े वीरां दी अपनी अपनी हर बंदे दी अपनी पसंद होंदी है। हर चीज़ कैमरे दी नज़र करो कैमरामैन साहब। कोई चीज़ कैमरे दी नज़र तो बच के नहीं रहनी चाहिए। अगर वीडियो पसंद आवे लाइक तो शेयर जरूर करया करो, कमेंट दे विच अपनी राय का इजहार भी दिता करो। आरिफ वाल एनिमल टीवी हमेशा अच्छे तो बेहतरीन जानवर ते और इंशाल्लाह मकूल रेट भी मकूल, ये नहीं 3-4 जिस तरह का जानवर उस तरह की डिमांड। मूँह किवें जी देख लो, देखो आ कमली। फिर सब तो मज़े की गल है कि आरिफ वाल एनिमल टीवी ते ज़्यादातर जानवर जड़े होवन दे वो इंशाल्लाह जिमीदार होवन दे घर दे होवन दे और साड़ी ऑनलाइन तरजीह होंदी यही होंदी है कि ज़्यादा से ज़्यादा कोशिश किया करिए जानवर जिमीदारा लैते आइए, व्यापारी नहीं जिमीदार। ओ कमली क्यों परेशान हुई खड़ी, छड़ दे परां छड़ दे यार, वो डरती मूँह वास्ते कोशिश की थी वीरो लेकिन छोटी डरती है। बस जानवर ही होंगे कि कैमरे की नज़र तो वैसे ही डरती है। मोहरा भी खैर नाल चंगा पाई रखे निकासते कि उमें निशान पाए हुए हैं, हूँ इन्होंने कितने अकल आई है कि असं इन पैड़े तो कर दीए। वो इस वास्ते ज़्यादा तो परेशान इस वजह तो हुई खड़ी है कि पैड़े तो आ गई। जो संगल वाला या मोहरे वाला जानवर होंगे वो एक दफा पैड़े तो जो आती है वो आँधी खरे बन की गया मेरे वास्ते।
ਬਾਕੀ ਆਹ ਹੁਣ ਸਾਰੀ ਡਿਟੇਲ ਲੈਣੇ ਆਪਾਂ ਮਾਲਕਾਂ ਕੋਲ, ਇਹਦਾ ਕੀ ਪਿਆਰ ਮੁਹੱਬਤ ਵਾਲਾ ਰੇਟ ਹੈ, ਸਾਰੀ ਡਿਟੇਲ ਹੋਵੇ ਦੀ ਮਾਲਕਾਂ ਦੇ ਸਾਹਮਣੇ। ਅਸਲਾਮ ਅਲੈਕੁਮ ਭਾਈ, ਕੀ ਹਾਲ ਹੈ? ਤਬੀਅਤ ਸੇ ਠੀਕ ਹੈ? ਉੱਚੀ ਬੋਲੋ ਥੋੜ੍ਹਾ, ਮਾਸ਼ਾਅੱਲਾ ਸਿਹਤਮੰਦ ਜੀ, ਥੋੜ੍ਹਾ ਜਿਹਾ ਉੱਚੀ ਬੋਲ ਲੈ ਜੀ। ਹਾਂਜੀ ਹਾਂਜੀ, ਆਵਾਜ਼ ਤੇਰੀ ਜਾਣੀ ਚਾਹੀਦੀ, ਗੱਜ ਤੇ ਬੋਲਣਾ ਮਾਸ਼ਾਅੱਲਾ, ਸਿਹਤ ਵੇਖ, ਬਿਮਾਰ ਬਮੂਰ ਤਾਂ ਨਹੀਂ? ਠੀਕ ਹੈ, ਮੁੜ ਉੱਚੀ ਬੋਲ ਥੋੜ੍ਹਾ ਜਿਹਾ। ਨਾਮ ਦੱਸ ਆਪਦਾ ਪਹਿਲੇ। ਨੂਰ ਹਸਨ। ਨੂਰ ਹਸਨ ਭਾਈ, ਤਬੀਅਤ ਸੇ ਠੀਕ ਹੈ? ਅੱਲਾ ਦਾ ਸ਼ੁਕਰ, ਠੀਕ ਹੈ। ਸਭ ਤੋਂ ਪਹਿਲੇ ਦੱਸੋ, ਜਾਨਵਰ ਆਪਣਾ ਕਰਦਾ ਹੈ ਵਪਾਰ ਦਾ? ਕਰਦਾ ਜੀ। ਠੀਕ ਹੋ ਗਿਆ ਜੀ। ਕਿੰਨਵਾਂ ਸੁਆ ਸੁਣਿਆ? ਪਹਿਲਾ ਮੈਂ ਆਖਿਆ ਸ਼ਾਇਦ ਦੂਸਰਾ ਹੀ ਦੱਸ ਦੇ। ਨਹੀਂ ਨਹੀਂ, ਪਹਿਲਾ ਪਹਿਲਾ ਗਰੰਟੀ ਸ਼ੁਦਾ? ਗਰੰਟੀ ਸ਼ੁਦਾ। ਕਿੰਨੇ ਦਿਨ ਲੈ ਜਾਏਗੀ ਸੁਣ ਚ? ਤਕਰੀਬਨ 10 ਤੋਂ 12 ਦਿਨ। 10 ਤੋਂ 12 ਦਿਨ ਜੀ। ਡੇਟ ਯਾਦ ਹੈ ਕਿ ਵੈਸੇ ਅੰਦਾਜ਼ੇ ਨਾਲ ਹੀ ਦੱਸ? ਅੰਦਾਜ਼ੇ ਨਾਲ। ਅੰਦਾਜ਼ੇ? ਅੱਛਾ, ਅੰਦਾਜ਼ੇ ਨਾਲ ਦੱਸ ਰਿਹਾ ਜੀ, ਡੇਟ ਨਹੀਂ ਯਾਦ? ਨਹੀਂ, ਡੇਟ ਨਹੀਂ ਯਾਦ, ਅੰਦਾਜ਼ੇ ਨਾਲ ਦੱਸ। ਸੂਰਤ ਹਾਲ ਜਾਨਵਰ ਦੀ ਕੰਡੀਸ਼ਨ ਦੇਖ ਕੇ ਦੱਸ ਰਿਹਾ ਜੀ। ਜੀ ਠੀਕ ਹੋ ਗਿਆ, ਵਾਨਾ ਵਧਾਵੇਗੀ? ਜੀ ਵਧਾਏਗੀ। ਕੋਈ ਜਾਨਵਰ ਪਿੱਛਾ ਕੱਢਦਾ ਹੋਵੇ ਜਾਂ ਇਸ ਕਿਸਮ ਜਿਸ ਕੋਈ ਕਿਸੇ ਕਿਸਮ ਦਾ ਵੀ ਇਹਦੇ ਵਿੱਚ ਨੁਕਸ ਹੋਇਆ, ਐਸਾ ਮਸਲਾ ਕੋਈ ਨਹੀਂ, ਉਹਦੀ ਜ਼ਿੰਮੇਵਾਰੀ ਤੁਹਾਡੀ ਜੀ। ਜੀ ਜੀ ਠੀਕ ਹੋ ਗਿਆ ਜੀ। ਹੁਣ ਇਹਦਾ ਪਿਆਰ ਮੁਹੱਬਤ ਵਾਲਾ ਰੇਟ ਕਰਨਾ ਹੈ, ਜਿਸ ਤਰ੍ਹਾਂ ਦਾ ਤੁਹਾਡਾ ਜਾਨਵਰ ਹੈ, ਦਰਮਿਆਨੇ ਕੱਦ ਦਾ ਜਾਨਵਰ ਹੈ ਤੁਹਾਡਾ ਜੀ, ਜਾਨਵਰ ਵੀ ਪੂਰਾ ਸੁਰ ਹੈ, ਉਸ ਤਰ੍ਹਾਂ ਪੈਸੇ ਮੰਗਣੇ ਨੇ? 2,35,000। 2,35,000 ਜੀ। ਸ਼ੁਕਰ ਹੈ, ਮੈਨੂੰ ਡਰ ਹੋਰ ਸੀ। ਅੱਛਾ ਹਾਂ, 2,35,000 ਦੇ ਵਿੱਚ ਪਿਆਰ ਮੁਹੱਬਤ ਕਿੰਨਾ ਕਰੋਗੇ? 5,000। ਪਾੜਾ ਹੀ ਪੜਿਆ ਜੀ? ਉਤਲੇ ਦਾ ਪਾੜਾ ਨਹੀਂ ਆਉਂਦੇ? ਨਹੀਂ ਨਹੀਂ, ਉਤਲੇ ਦੇ ਆਪਾਂ ਮੰਗੇ ਮਕੂਲ। ਕਿੰਨੇ ਕੁ ਮਕੂਲ ਮੰਗ ਲੈਣ ਜੀ? ਮੁਨਾਸਬ ਮੰਗੇ ਆ 2,00,000। ਜੇ ਮੁਨਾਸਬ ਨਾ ਮੰਗਦੇ ਤਾਂ ਤੁਸੀਂ ਕਿੰਨਾ ਕਰਵਾਉਂਦਾ? ਤਕਰੀਬਨ 3,00,000। ਦੇ ਦੇਣੀ ਸੀ ਕਿਸੇ ਨੇ ਪੈਸੇ? ਦੇਣੇ ਤਾਂ ਨਹੀਂ ਸੀ ਕਿਸੇ ਨੇ, ਡੰਗਰ ਹੀ ਇਹਨਾਂ ਦਾ। ਤੁਹਾਡੇ ਹਿੱਸੇ ਦੀ ਜਿਹੜੀ ਕੋਈ ਹੈਗੀ ਹੈ, ਖੈਰ ਨਾਲ ਉਹਨਾਂ ਨੂੰ ਕਿਹੜੇ ਲਫ਼ਜ਼ਾਂ 'ਚ ਯਾਦ ਕਰੀਏ, ਉਹ ਇੱਜ਼ਤ ਸਾਡੀ ਹੋਣੀ ਸੀ, ਖੈਰ ਨਾਲ ਤੁਹਾਡੀ ਤਾਂ ਹੋਣੀ ਕੋਣੀ ਸੀ, ਕਿਉਂਕਿ ਵੀਡੀਓ ਅਸੀਂ ਬਣਾਉਣੀ ਹੈ ਅਤੇ ਉਹ ਤੋਂ ਲੰਤ ਸਾਡੇ ਨਾਲ ਹੀ ਹੁੰਦੀ ਹੈ। ਜਦੋਂ ਰੇਟ ਜ਼ਿਆਦਾ ਜ਼ਿਮੀਦਾਰ ਮੰਗਦਾ, ਰੇਟ ਜ਼ਿਮੀਦਾਰ ਮੰਗਦਾ, ਜਾਨਵਰ ਜ਼ਿਮੀਦਾਰ ਦਾ ਵਿਕਣਾ ਹੁੰਦਾ, ਗੱਲਾਂ ਸਾਨੂੰ ਦੁਨੀਆ ਕਰਦੀ। ਜਾਨਵਰ ਨੂੰ ਵੇਖ ਕੇ ਮੁਨਾਸਬ ਰੇਟ ਮੰਗਿਆ? ਜਾਨਵਰ ਨੂੰ ਵੇਖ ਕੇ ਮੁਨਾਸਬ ਮੰਗਿਆ ਨਾ, ਉਹ ਮੈਂ ਇਹ ਨਹੀਂ ਕਹਿੰਦਾ ਪਿਆ, ਮੈਂ ਤਾਂ ਤੈਨੂੰ ਇਹ ਕਹਿੰਦਾ ਪਿਆ ਕਿ ਮੁਨਾਸਬ ਤੂੰ ਆਉਂਦਾ ਨਾ, ਮੈਂ ਮੁਨਾਸਬ ਮੰਗਿਆ। ਮੈਂ ਜੇ ਅਗਰ ਤੂੰ ਗੈਰ ਮੁਨਾਸਬ ਮੰਗਦਾ ਤੇ ਨਾ ਕਿੰਨਾ ਕਰ, ਤੂੰ ਹਾਂ 3,00,000 ਤੇਰੇ 3,00,000 ਦੀ ਗੱਲ ਤੂੰ ਮੈਂ ਗੱਲ ਕਰ ਰਿਹਾ, ਮੈਂ ਤੇਰੇ 2,35,000 ਤੋਂ ਇਹ ਗੱਲ ਨਹੀਂ ਕਰ ਰਿਹਾ। 2,35,000 ਦੇ ਵਿੱਚ 5,000 ਦੀ ਹੋ ਗਈ ਲੈਸ ਜੀ ਜੀ, ਮਜ਼ੀਦ ਹੋਰ ਹੋਵੇ ਦੀ ਕੋਈ? 5,000 ਹੋਰ ਹੋ ਜੀ। 2,25,000? 2,25,000। 2,25,000 ਦੇ ਵਿੱਚ ਹੁਣ ਕਿੰਨਾ ਪਿਆਰ ਮੁਹੱਬਤ ਕਰੇਗਾ? ਨਹੀਂ ਫਿਲਹਾਲ ਇੱਥੇ ਬਸ ਬ੍ਰੇਕ ਲਾ ਤੀ, ਬ੍ਰੇਕ ਲਾ ਤੀ। 2,25,000 ਦੇ ਵਿੱਚ ਅਗਰ ਫਰਜ਼ ਕਰੋ ਕੋਈ ਆਪਣਾ ਵੀਰ ਆਉਂਦਾ ਦੂਰੋਂ ਚੱਲ ਤੇ ਆਉਂਦਾ, ਉਹਦੇ ਵਾਸਤੇ ਦੀਦ ਪਿਆਰ ਚਾਹ ਪਾਣੀ ਮੌਕੇ ਦੇ ਲਿਹਾਜ਼ ਨਾਲ ਦੇਖਿਆ ਜਾਏਗਾ? ਅੱਛਾ, ਮੌਕੇ ਦੇ ਹਿਸਾਬ ਨਾਲ, ਹੁਣ ਨਹੀਂ ਦੇਖਣਾ? ਨਹੀਂ ਨਹੀਂ, ਹੁਣ ਨਹੀਂ। ਠੀਕ ਹੈ ਜੀ, ਠੀਕ ਹੈ ਭਾਈ, ਓਕੇ ਜਨਾਬ। ਲਓ ਵੀਰੋ, ਭਾਈ ਨੂਰ ਦੀਆਂ ਗੱਲਾਂ ਤੁਸੀਂ ਲਈਆਂ ਨੇ ਸਾਰੀਆਂ ਸੁਣ। ਪਹਿਲਾ ਸਵਾ ਸੁਣਿਆ ਚੋਟੀ ਨੇ, ਘਰ ਦੀ ਚੋਟੀ ਹੈ ਵਪਾਰ ਦੀ ਨਹੀਂ, ਤਕਰੀਬਨ ਉਹਨਾਂ ਦੇ ਬਕੌਲ 10 ਤੋਂ 12 ਦਿਨ ਲੈ ਗਈ, ਉਹ ਵੀ ਉਹਨਾਂ ਦਾ ਆਈਡੀਆ ਹੈ ਜਾਨਵਰ ਦੀ ਕੰਡੀਸ਼ਨ ਦੇ ਹਿਸਾਬ ਨਾਲ, ਜਾਨਵਰਾਂ ਦੇ ਦਿਨ ਤੋਂ ਉਹਨਾਂ ਨੇ ਕੋਈ ਸਾਨੂੰ ਯਾਦ ਹੈਗੇ। ਜ਼ਿਮੀਦਾਰ ਜੱਟਰ ਲੋਕਾਂ ਦਾ ਇਹ ਹਿਸਾਬ ਹੀ ਹੁੰਦਾ ਕਿ ਜਾਨਵਰ ਤਿਆਰ ਹੋ ਗਿਆ, ਬਸ ਆਈਡੀਆ ਹੋ ਗਿਆ, 5 ਤੋਂ 4 ਦਿਨ ਜਾਂ 7 ਦਿਨ 10 ਦਿਨ ਲੈਂਦਾ। 2,35,000 ਰੁਪਇਆ ਉਹਨਾਂ ਦੀ ਡਿਮਾਂਡ ਹੈ, ਫਾਈਨਲ 2,25,000 ਕੀਤਾ। ਮਜ਼ੀਦ ਕਹਿੰਦੇ ਨੇ ਕਿ 2,25,000 ਦੇ ਵਿੱਚੋਂ ਕੋਈ ਥੋੜ੍ਹਾ ਬਹੁਤਾ ਮੌਕੇ ਦੀ ਮੁਨਾਸਬਤ ਨਾਲ, ਜਾਨਵਰ ਦੇ ਹਿਸਾਬ ਨਾਲ ਜਾਂ ਰੇਟ ਦੇ ਹਿਸਾਬ ਨਾਲ ਉਹ ਕਹਿੰਦੇ ਨੇ ਕੋਈ ਪਿਆਰ ਮੁਹੱਬਤ ਕਰਾਂਦੇ। ਅਗਰ ਸਾਡੀ ਵੀਡੀਓ ਅੱਜ ਵਾਲੀ ਪਸੰਦ ਆਵੇ ਸਾਡੇ ਵੀਰਾਂ ਨੂੰ, ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੀਤਾ ਕਰੋ, ਇਹ ਸਾਡੀ ਖਸੂਸੀ ਰਿਕੁਐਸਟ ਹੈ, ਕਿਉਂਕਿ ਅਸੀਂ ਆਪਦੇ ਵੀਰਾਂ ਵਾਸਤੇ ਮਿਹਨਤ ਕਰ ਰਹੇ ਹਾਂ ਕਿ ਘਰ ਬੈਠੇ ਸਾਡੇ ਵੀਰ ਅੱਛੇ ਤੋਂ ਬਿਹਤਰੀਨ ਜਾਨਵਰ ਖਰੀਦਣ, ਕੋਈ ਉਹਨਾਂ ਨੂੰ ਤਕਲੀਫ ਨਾ ਹੋਵੇ ਔਰ ਕਿਸੇ ਕਿਸਮ ਦੀ ਉਹਨਾਂ ਨੂੰ ਪਰੇਸ਼ਾਨੀ ਨਾ ਹੋਵੇ। ਇਹ ਯਕੀਨ ਕਰੋ, ਅਸੀਂ ਇਹ ਤੁਹਾਡੇ ਨਾਲ ਇੱਕ ਆਮ ਜਨਰਲ ਗੱਲ ਮੈਂ ਕਰ ਰਿਹਾ ਕਿ ਤੁਸੀਂ ਬਾਹਰ ਆਓ, ਬਾਹਰ ਟੁਰੋ ਫਿਰੋ ਤਾਂ ਤੁਹਾਨੂੰ ਪਤਾ ਚੱਲੇ ਕਿ ਵਪਾਰ ਕਿਹਨੂੰ ਕਹਿੰਦੇ ਨੇ ਅਤੇ ਜਾਨਵਰ ਕਿਹਨੂੰ ਲੈਂਦੇ ਲੈ ਕਿਵੇਂ ਲੱਭੀਂਦਾ। 200-100 ਕਿਲੋਮੀਟਰ ਕਰਨਾ ਪੈਂਦਾ ਅਤੇ ਜਾਨਵਰ ਮਿਲਦਾ। ਜੇ ਅਗਰ ਕੋਈ ਇੱਕ ਵੀਡੀਓ ਬਣਾ ਲਈਏ ਅਤੇ ਗਲਤੀ ਨਾਲ ਕੋਈ ਰੇਟ ਜ਼ਿਆਦਾ ਵੀ ਹੋ ਜਾਵੇ ਅਤੇ ਉਹ ਸਾਨੂੰ ਕਮੈਂਟਾਂ ਦੇ ਵਿੱਚ ਬੁਰਾ ਭਲਾ ਸਾਨੂੰ ਵੀ ਕਹਿੰਦੇ ਨੇ, ਜ਼ਿਮੀਦਾਰ ਨੂੰ ਤਾਂ ਕਹਿਣਾ ਕਹਿਣਾ ਨਾਲ ਸਾਨੂੰ ਵੀ ਕਹਿੰਦੇ ਨੇ, ਉਹਦੇ ਮੈਨੂੰ ਇਹ ਦੱਸੋ ਕਿ ਸਾਡਾ ਗੁਨਾਹ ਕੀ? ਇੱਕ ਤਾਂ ਅਸੀਂ ਆਪਦੇ ਵੀਰਾਂ ਵਾਸਤੇ ਮਿਹਨਤ ਕਰਨੇ, ਇੱਕ ਚੰਦ ਵੀਰ ਵਿੱਚ ਐਸੇ ਹੈਗੇ ਨੇ ਜਿਹੜੇ ਜਾਨਵਰ ਗੁੱਸਾ ਨਹੀਂ, ਮੇਰੇ ਮਾਜ਼ਰਤ ਨਾਲ ਮੈਂ ਕਹਿੰਦਾ ਗੁੱਸਾ ਵੀ ਨਹੀਂ ਸਾਡੀ ਗੱਲ ਦਾ ਕਰਨਾ ਕਿਸੇ ਵੀਰ ਨੇ, ਵੀ ਜਾਨਵਰ ਉਹਨਾਂ ਨੇ ਲੈਣਾ ਨਹੀਂ ਹੁੰਦਾ ਅਤੇ ਕਮੈਂਟ ਦੇ ਵਿੱਚ ਜਾ ਕੇ ਉਹਨਾਂ ਨੇ ਸਾਰੀਆਂ ਗੱਲਾਂ ਕਰ ਦੇਣੀਆਂ ਨੇ। ਜਾਨਵਰ ਲੈਣਾ ਪੁੱਜੇ ਨਾਲ, ਨਾ ਤਾਂ ਜ਼ਿਮੀਦਾਰ ਰੇਟ ਜ਼ਿਆਦਾ ਮੰਗ ਲੈਂਦਾ ਤਾਂ ਕੋਈ ਵੀਰ ਸਾਨੂੰ ਦੇ ਤਾਂ ਨਹੀਂ ਜਾਂਦਾ, ਜਾਂ ਤਾਂ ਸਾਨੂੰ ਇਹ ਵਾਅਦਾ ਕਰ ਦਿਓ ਨਾ ਕਿ ਜ਼ਿਮੀਦਾਰ ਰੇਟ ਜ਼ਿਆਦਾ ਮੰਗਦਾ ਅਤੇ ਕਸਟਮਰ ਉਹ ਰੇਟ ਜ਼ਿਆਦਾ ਦੇ ਦਿੰਦਾ। ਰੇਟ ਤਾਂ ਕੋਈ ਵੀ ਨਹੀਂ ਜ਼ਿਆਦਾ ਦਿੰਦਾ, ਮੰਗਣ ਨਾਲ ਕੋਈ ਪਰੇਸ਼ਾਨੀ ਨਹੀਂ, ਮੰਗਣ ਨੂੰ ਜਿੰਨਾ ਮਰਜ਼ੀ ਕੋਈ ਮੰਗੀ ਜਾਵੇ, ਮਾਲਕ ਦੀ ਚੀਜ਼ ਹੈ ਇਹ। ਅਸੀਂ ਖਸੂਸੀ ਰਿਕੁਐਸਟ ਕਰਾਂਦੇ ਆਪਦੇ ਵੀਰਾਂ ਅੱਗੇ ਕਿ ਇਸ ਤਰ੍ਹਾਂ ਦੀ ਪਰੇਸ਼ਾਨੀ ਤਾਂ ਲਵੋ ਨਾ ਕਿ ਉਹ ਤੁਹਾਨੂੰ ਪੈਸੇ ਭਰਨੇ ਪੈਂਦੇ ਨੇ ਜ਼ਿਆਦਾ, ਅਤੇ ਤੁਸੀਂ ਉਹ ਕਮੈਂਟ ਦੇ ਵਿੱਚ ਤੁਸੀਂ ਬੁਰਾ ਭਲਾ ਸਾਨੂੰ ਵੀ ਕਹਿੰਦੇ ਜੇ, ਨਾਲ ਜ਼ਿਮੀਦਾਰ ਨੂੰ ਵੀ ਕਹਿੰਦੇ ਜੇ, ਜਾਂ ਵਪਾਰੀ ਜ਼ਰਾਤ ਉਹਨੂੰ ਵੀ ਕਹਿੰਦੇ ਨੇ, ਮੰਗਣ ਦਿਓ ਜੋ ਮੰਗੀ ਜਾਂਦਾ। ਜਾਨਵਰ ਜਦੋਂ ਆਪਦੀ ਮੁਨਾਸਬ ਰੇਟ 'ਚ ਆਉਂਦਾ ਆਪੇ ਵਿਕ ਜਾਂਦਾ, ਸੇਲ ਹੋ ਜਾਂਦਾ, ਤਾਂ ਉਹਦੇ 'ਚ ਪਰੇਸ਼ਾਨੀ ਤਾਂ ਐਡੀ ਗੱਲ ਵਾਲੀ ਕੋਈ ਨਹੀਂ ਵੈਸੇ, ਲੇਕਿਨ ਮੈਂ ਮਾਜ਼ਰਤ ਨਾਲ ਕਹਿੰਦਾ ਕਿਸੇ ਵੀਰ ਨੇ ਸਾਡਾ ਗੁੱਸਾ ਨਹੀਂ ਕਰਨਾ ਸਾਡੀ ਗੱਲ ਦਾ। ਸਾਡਾ ਰਾਬਤਾ ਅਤੇ ਵਟਸਐਪ ਨੰਬਰ
कि रात भी एक दो बंदे साढ़े न लगे हुए सन और कह रहे सन सानू कि फलाने चैनल वाले ने सन अं किया फलाने चैनल वाले ने इस तरह किया। मैं हालांकि उन्होंने कॉल च भी ये गल की कि भाई जान सानू कहने की बजाय तुम खुद उन्होंने मामला हैंडल करो, हो सकता असं उन्होंने बुरे होइए किसी के कहना या एक फर्ज करो गिला बनता है शिकवा ये गिला गीबत बन जाती है। बंदा जो भी है ना जिस तरह भी है हर बंदा आपकी जगह ठीक है, हो सकता असं उन्होंने ज़्यादा बुरे होइए गुनाहगार वास्ते आप बहुत बड़े गुनाहगार हैं अल्लाह ताला की जात माफ करे, लेकिन गल्ला तो मुकनिया ही नहीं जिन्नी मर्जी की लेकिन एक खुशी रिक्वेस्ट है कि इस तरह की ना अच्छा मुनासिब नहीं रवैया है, अच्छी गल नहीं हैगी जिस तरह बंदे करते हैं कि फलाना नहीं चंगा फलाना चंगा है। लेकिन मैं तो खुशी रिक्वेस्ट ही कर सकना आपके वीर के किस तरह के मामला तो नहीं अच्छे लगते बंदे ये गल् जेब भी नहीं देंदिया जो कोई चंगा है बुरा है उनके हवाल तो छोड़ दो अल्लाह ताला की जात आपे नाले फैसले करने वाली अल्लाह ताला की जात मैं तू कोई भी नहीं है आप तो बहुत बड़े गुनाहगार बंदे हैं तो अल्लाह ताला की जात के फैसले छड़ने चाहिए वो जात ही सिला देती है बंदा बंदे सिला नहीं दे सकता। तो इस अपने मेजबान इफ्तिखार नाम दो इजाजत अल्लाह ने।